अस्सलाम वालेकुम भैणो ते भराओ, मैं तुहाडा अपना जफरी खान ते अज असी बना रहे हैं कलेजी फिफरा कसूरी मेथी पा के। यह साडा दिल है जी, यह साडी कलेजी ते फिफरा जिहड़ा ओ उधर मुंडे धो रहे ने ते मामा लिया। यह साडी नवीं मुड्डी है जी जिहड़े कि सानूं। अस्सलाम वालेकुम सब भैणां भाईआं नूं सलाम। यह जी साडे किसे भरा ने सानूं गिफ्ट भेजे है जी, ते छुरियां टोके उन्हें कहा जी ए यूज करो तुसी। ए टोके उस्ताद जी ए छुरियां भेजी जी उन्होंने, उन्हें कहा खान साहब ए तुसी यूज करो, ठीक है जी। नाल ए छुरियां तेज करने वाला भेजे उन्होंने, ए भी छुरियां ने, क्या क्लास दी छुरी है जी। ए भी छुरियां ने जी, ए छोटा टोका, ए वड्डा टोका जी। ए सानू गुजरांवालों किसी ने गिफ्ट भेजे है जी। बिस्मिल्लाहिर्रहमानिर्रहीम। मामा हाथ मार ध्यान जी। साडी कलेजी जिहड़ी कि असी क्या बात, एक नाली साढ़े को सही कट्टी नहीं जा रही है। असल असी अज ना मौसम के हिसाब ना जरा बना रहे, अज मौसम बहुत मजेदार है, असी तां करके जरा कलेजी फिफरा बना लगे हैं कसूरी मेथी पा के। ਜਿਵੇਂ ਦਾ ਮੌਸਮ ਹੈ ਉਸਤਾਦ ਜੀ ਐਵੇਂ ਦੀ ਸ਼ੈ ਬਣਦੀ ਹੈ। ਹਾਂ ਨਹੀਂ ਅੱਜ ਮੇਰਾ ਦਿਲ ਕਰ ਰਿਹਾ ਜ਼ਰਾ ਕਲੇਜੀ ਫਿਫਰਾ ਉਹ ਵੀ ਜ਼ਰਾ ਕਸੂਰੀ ਮੇਥੀ ਪਾ ਕੇ, ਬਹੁਤ ਮਜ਼ੇ ਦਾ ਬਣਦਾ। ਉਹ ਜੀ ਇਹ ਸਾਡੀ ਕਲੇਜੀ ਕੱਟੀ ਗਈ, ਮਾਮਾ ਜ਼ਰਾ ਧੋਣ ਗਿਆ। ਮਾਮਾ ਲਿਆ ਲਓ ਉਸਤਾਦ ਜੀ, ਇਹ ਜੀ ਸਾਡਾ ਕਲੇਜੀ ਫਿਫਰਾ। ਇਹ ਸਾਡਾ ਪਿਆਜ਼, लसर अदरक का पेस्ट, टमाटर, हरिया मिर्चा, इस सारा कुछ इस करके विच पा रहे हैं क्योंकि इन्हें उंजी पकड़। लो जी ए साडा हो गया, मैनू उम्मीद है कि चूल्हा नहीं जाता। लो जी ए साडा कलेजी पिपरा, ए चुको तरह मसाले असी पाईए ये। हाँ जी हाँ जी, सर्दी बहुत ज्यादा है। सुरख मर्च सफेद तो फिर काली मिर्च इस करके ज्यादा नहीं पाता कि वह जड़े ना तकरीबन हांडी काली हो जाती, सालन काला हो जाता। असी जरा चुके खिलिया खिलिया या सालन बनाने जिम्मे घरेलू होंगे। लो जी मैं कहना थोड़ी जी लाल मिर्च का होर पा लीए, थोड़ा जहा स्पाइसी होगा तो मजा आएगा। मामा हुण इह छुरियां यूज करिया करो,
ठीक है उस्ताद जी। ये सानू जी मैं बेसिकली मैं वजीराबाद का है समान ठीक है सानू गुजरांवाले किसी भरा ने गिफ्ट किए ने अल्लाह उन्होंने कारोबार च बरकत तरक्की अता फरमाए समान अगर तुम भी कोई चीज भेजना चाहो या कोई गिफ्ट भेजना चाहो तो सानू भेज सकते हो यार अज तो मौसम भी बड़ा प्यारा है तो काम भी कोई नहीं है चल मैं कहना दोनों बासत नू ते बोस नू फोन करने अज दोनों ने मैनू बड़ा खवार किया ऐतकी इन्ना दी वारी मसाला हल्का तेल तेल का हेलो हेलो जल्दी पहुंच यार एमरजेंसी की है जल्दी पहुंच मरे पहले काम थे दस्या कर बहुत जरूरी काम है बस तू आई मेरा यार नहीं वेला फिर यार काम दसेगा ते आवांगा मैं तो मसा मसा दिहाड़ी लगी यार मैं मुश्किल ना रेडी दी यार तू बस पहुंच मैं तेन दसना की काम है दिहाड़िया लगदिया रहन गिया आना यार आना खबर कर रहा था चल यार बस इदा तो हो गया तू उस नू करने ऑन फोन लगता मेनू कुटेगा तो सही फिर भी चल अज इन कॉल करने हैं यार हां जो भी कर रहे हैं छट के आइया फटाफट किधर यार मैं हले तो शकरकंदी लाई है यार मैं तुम दसांगा की काम है बहुत जरूरी काम है मैं नहीं आना यार मैं तो बहुत हां यार छड़ दे यार छड़ दे सारे काम छड़ दे और नहीं यार मैं नहीं आ रहा यार हले तो काम शुरू किया हले तो पहला गाहक भी नहीं आया दसांगा हले की काम है तू बस फोन जा बस चल आ रहे हैं यार दादी तुहाडी है जिन्नी मर्जी है बेची जाओ दिखाई जाओ कि लेके जा रहे हैं जरूरी काम ना होया ना तेन मैं दसागा फिर एड्डी मुश्किल वाला मैं पैसे इतो फाड़ फोड़ के काम शुरू किया रेहड़ी लाइए तो अगो फोन करके भाई ढोला ने बुला लिया बल्ला जानता है की काम है की नहीं इतो इतो निकलिया मैं पैदल तो एक बंदे को लिफ्ट मंगी रेहड़ी तो बह के मैं थोड़ा अगे आया फिर अगो है भाई होर की मेहरबानी पी थी बड़ी मेहरबानी पैदल जाना पैना हूं तेरा शुक्रिया अदा करा के तेरे ना गुस्सा कर मेहरबानी भरावा तेरी मेनू वापस तक छड़ना
एक मिनट यार की होया की काम है की आई ओ दौड़ के मैं आया तेनू गुस्सा चढ़िया है होया की ये काम की है फिर क्यों बुलाया बॉस तो पहले तेनू काम दस दवा यार मैं पहुंच गया मैंने तो दस ना ठहर जाओ अगर नाराज हो गया ना तो मैनू सलंडी दे नाल स्टिंग लै के देनी पैनी ओनू पूछो फोन उन्हें गैस कर लिया ही काटता ही फिर मैं जल्दी कर लो मैं सोचना भी है यार फोन कर चुका मैं फिर रह गया बोस यार मड़ा तोड़ के आया यार थक गए बोस तू बकरियां च लुक के क्यों आ रहा सा है ओ लुक के ही आना सी इन्हें कॉल की थी इमरजेंसी हो गई पहुंचो पहुंचो उधर मैं शक्कर कंदी लाई सी ओना दे पैसे भी देने थे फिर लुक लुक के आया बकरियां दे विच और की करना मैं तो इंज लग रहा सा विच मेमा नहीं हुंदा नेका जा की ओन जा रहा सा तू केड़ी इमरजेंसी हो गई यार दस दे यार केड़ा काम है दसना की हो गया दस भी तो सही ना सन दो बुला ले दस ओ दसना यार यार दस क्यों नहीं रहा दस इन तोड़ के आया असि इंज इंज करके तू दस की काम है बुझो बुझो हाँ की बुझो काम दस की काम दस असि अपना काम छड़ के आए तू पागल है दसना एक मिनट ठहर जा अज मैं जाना सी नानी दे घर अच्छा ते मोटरसाइकिल मेरे को स्टार्ट नहीं हो रही जरा यार केक ही मार दो यार दो रुपए इसका मास्ते बुलाया तू तेरी ऐसी एक मिनट यार एक मिनट की तेरा दिमाग तेरा कित्थे दिमाग तेरा असि अपना दोवे काम छड़ के आए यार ते तू सानू इत्थे किक मारन वास्ते बुलाया तू पागल है मार इनू मार इनू बंद चलो मार चुप हो जा यार मैं ऐसे तो नहीं बुलाया तानू के फिर पानी थल्ले सुट इनू थल्ले सुट ओ पानी नहीं ओ किक मार किक ते मार सुट इनू किक मार के छोड़ दे अच्छा गल तो सुन किक ते मार मारे कदी किक मारा तेनू अच्छा यार दसना एक मिनट ठहरो तो सही मामू भाई बस यार तुसी क्यों चौक चा के लड़दे हो इतने खान साहब का नाम तो नाम कर दिया चलो खान साहब को मामू इन तो मैं किक मारा इन तो मैं किक मारा लड़ रहे ने उस्ताद जी छे गया मेरे
ਤੂੰ ਦੱਸ ਕੀ ਹੈ ਹਾਂ ਸਰ ਚੰਗਾ ਭੱਲਾ ਮੈਂ ਕੰਮ ਕਰ ਰਿਹਾ ਸਾਂ ਬਿਹਾਰੀ ਲਾਨ ਨਿਕਲਿਆ ਸਾਂ ਮੈਨੂੰ ਫੋਨ ਕਰਕੇ ਇਹਨੇ ਬੁਲਾ ਲਿਆ ਤੂੰ ਦੱਸ ਕੀ ਹੈ ਖਾਨ ਸਾਹਿਬ ਮੈਂ ਵੀ ਰੇੜੀ ਲਾਈ ਸੀ ਸ਼ਕਰਕੰਦੀ ਵੇਚ ਰਿਹਾ ਸੀ ਇਹਨੇ ਕਿਹਾ ਐਮਰਜੈਂਸੀ ਹੋ ਗਈ ਐਮਰਜੈਂਸੀ ਹੋ ਗਈ ਪਹੁੰਚੋ ਤੇ ਮੈਂ ਪਹੁੰਚਿਆ ਤੂੰ ਇਹਨਾਂ ਨੂੰ ਕਿਉਂ ਬੁਲਾਇਆ ਚੰਗੇ ਭਲੇ ਕੰਮ ਕਰਦੇ ਪਏ ਸੀ ਪਿਛਲੀ ਵਾਰੀ ਯਾਦ ਕਰੋ ਉਹ ਬੋਸ ਆਫ ਹਾਂਜੀ ਹਾਂ ਮਾਨੀ ਕਿੱਧਰ ਹੈ ਪੇੜ ਕਰ ਰਿਹਾ ਬੋਸ ਯਾਰ ਛੱਡ ਦੋ ਸਾਰੇ ਕੰਮ ਛੱਡ ਦੋ ਸਾਧ ਦਾ ਟੇਕਾ ਲੱਭਿਆ ਯਾਰ ਸੋਨਾ ਹਜ਼ਾਰ ਰੁਪਇਆ ਮਿਲ ਰਿਹਾ ਸੋਨਾ ਹਜ਼ਾਰ ਕਿੰਨਾ ਸੀ ਸੋਨਾ ਹਜ਼ਾਰ ਇਹ ਗੱਲ ਹੈ ਯਾਨੀ ਕਿ ਤੈਨੂੰ ਕੰਮ ਤੋਂ ਉਹਨਾਂ ਨੇ ਬੁਲਾਇਆ ਛੁੱਟੀ ਕਰਾਈ ਉਸ ਦਿਨ ਇਹਨੇ ਬੌਸ ਨੇ ਹਾਂਜੀ ਤੇ ਅੱਜ ਤੂੰ ਇਹਨਾਂ ਨੂੰ ਛੁੱਟੀ ਕਰਾਤੀ ਦੋਵਾਂ ਨੂੰ ਫਿਰ ਪਈਆਂ ਇਹਨੂੰ ਦਿਲ ਨਹੀਂ ਕਰ ਰਿਹਾ ਕਿ ਮੇਰੇ ਸਾਹਮਣੇ ਖਲੋਵੇ ਇਹਨੂੰ ਮੇਰੇ ਤੋਂ ਦੂਰ ਕਰ ਲਓ ਖਾਸ ਮੇਰੀ ਗੱਲ ਚਲੋ ਗਰੀਬ ਬੰਦੇ ਹੈਗੇ ਸੀ ਤੁਹਾਡੇ ਸਾਹਮਣੇ ਮੁਸ਼ਕਲ ਮੁਸ਼ਕਲ ਨਾਲ ਕਿਸੇ ਕੋ ਥੋੜਾ ਆਧਾਰ ਫੜਿਆ ਇਹਾਂ ਦੀ ਮੈਂ ਰੇੜੀ ਲਾਈ ਫਿਲਮ ਵੇਖੀ ਅਮਰ ਖਾਨ ਦੀ ਤੁਸੀਂ 3 ਇਡੀਅਟ ਹਾਂਜੀ ਮੈਂ ਤੁਹਾਨੂੰ ਖਿਤਾਬ ਦੇਣਾ 3 ਟੀਟ ਖਾਣਾ ਮੈਂ ਸਿਰਫ ਮਾਮਾ ਤੇ ਮਾਣਾ ਤੇ ਆਪਣੇ ਲਈ ਬਣਾ ਰਿਹਾ ਬਸ ਸਾਡੇ ਵਾਸਤੇ ਨਹੀਂ ਪਹਿਲਾਂ ਜੰਮ ਨਹੀਂ ਤੂੰ ਰਹਿੰਦਾ ਇੱਥੇ ਚੱਲ ਯਾਰ ਚਲੀ ਮਾਮਾ ਬਾਹਰ ਕੱਢਿਆ ਇਹਨਾਂ ਨੂੰ ਮਜ਼ਾਕ ਕੀਤਾ ਹੈ ਕਿੱਦਾਂ ਖਾਨ ਸਾਹਿਬ ਸਾਨੂੰ ਪਤਾ ਹੈ ਰੋਟੀ ਲੱਭੇਗੀ ਸ਼ੁਰੂ ਸ਼ੁਰੂ ਚ ਹਲਕਾ ਹਲਕਾ ਮਜ਼ਾਕ ਐ ਵੇਖੋ ਜਰਾ ਬੇਟਾ ਫਿਰ ਅੱਜ ਜੇ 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 ਅਜ ਤੁਹਾਡੀ ਲਾਈਫ ਬਣ ਜਾਏਗੀ ਲੋ ਜੀ ਦਿਲ ਕਲੇਜੀ ਤੇ ਫਿਫੜਾ ਜੋ ਅੱਜ ਮੌਸਮ ਹੈ ਨਾ ਅਸੀਂ ਮੌਸਮ ਦੇ ਹਿਸਾਬ ਨਾਲ ਅੱਜ ਹਾਂਡੀ ਬਣਾਈ ਦੀ ਨਾਲ ਇਹਦੇ ਖਮੀਰੀਆਂ ਰੋਟੀਆਂ ਤੂੰ ਤੇ ਨਹੀਂ ਖਾਂਦਾ ਮੈਂ ਤੇ ਖਾਣਾ ਤੇਰੇ ਨਾਲੋਂ ਵੱਡਾ ਫਿਫੜਾ ਹੀ ਨਹੀਂ ਇਹਦੇ ਨਾਲੋਂ ਛੋਟਾ ਕਿਉਂਕਿ ਛੋਟੇ ਦਾ ਬੱਕਰੇ ਦਾ ਓਏ ਸਰਦੀ ਹੈਗੀ ਕੋਈ ਜੈਕਟ ਜੁਟਾ ਪਾ ਲਓ ਕੁਛ ਬਸ ਤੇ ਜੈਕਟ ਲੈ ਆ ਮੇਰੀ ਘਰੋਂ ਆਈਏ ਮੈਂ ਆਪਣੀ ਤੋਪਣੀ ਦਾ ਬੰਦੋਬਸਤ ਕਰ ਲਾਂ ਮੈਂ ਮੰਗ ਲੈਣਾ ਖਾਨ ਸਾਹਿਬ ਕੋਲੋਂ ਤੇਰੀ ਮਿਹਰਬਾਨੀ ਰੋਟੀ ਤਾਂ ਰੋਟੀ ਤੱਕ ਤੇ ਠੀਕ ਸੀ ਹੁਣ ਤੁਸੀਂ ਜੈਕਟਾਂ ਵੀ ਮੇਰੀਆਂ ਪਾਉਣ ਲੱਗ ਪਏ ਤੇ ਮੈਨੂੰ ਲੱਗ ਰਿਹਾ ਜਿਹੜੀ ਥੋੜੀ ਬਹੁਤੀ ਰੋਟੀ ਲੱਭਦੀ ਪਈ ਨਾ ਬੰਦ ਕਰਾ ਲਗੇ ਬੰਦ ਨਹੀਂ ਹੋਦੀ ਲੋ ਜੀ ਐ ਜੇ ਜ਼ਰਾ ਕਸੂਰੀ ਮੇਥੀ ਇਹ ਅਕਸਰ ਔਕਾਤ ਨਾ ਪੋਨੀ ਚ ਪਾਈ ਦੀ ਏ ਲੇਕਿਨ ਮੈਂ ਇਹਨੂੰ ਪੋਨੀ ਚ ਨਹੀਂ ਪਾਣਾ ਪੋਨੀ ਮੀਨ ਕੇ ਜਦੋਂ ਪੁੰਨੀ ਦਾ ਨਾ ਉਦੋਂ ਪਾਈ ਦੀ ਮੈਂ ਇਹਨੂੰ ਹੁਣੇ ਹੀ ਵਿੱਚ ਪਾਵਾਂਗਾ ਤਾਂ ਕਿ ਪਾਣੀ ਸ਼ੋਰਬਾ ਉਹਦੇ ਵਿੱਚ ਸਾਰੀ ਪੱਕੇ ਐ ਕੀ ਹੈ ਖਾਨ ਸਾਹਿਬ ਮੇਥੀ ਐ ਵੇਖੋ ਆਲੂ ਇਹ ਵਿੱਚ ਪਾ ਲਓ ਆਲੂ ਮੇਥੀ ਨਹੀਂ ਕਚਾਲੂ ਕਚਾਲੂ ਕਦੀ ਖਾਧਾ ਜੀ ਆਹੋ ਕਿੱਥੇ ਆਵਾਂਗੇ ਤੇ ਖਾਵਾਂਗੇ ਉਹ ਤੁਹਾਨੂੰ ਘਰੋਂ ਕੱਢਿਆ ਹੈ ਤੁਸੀਂ ਇੱਥੇ ਆ ਕੇ ਸਾਰੀ ਰੋਟੀ ਮੇਰੀ ਚੂਪ ਜਾਂਦੇ ਹੋ ਮੇਰੀ ਖੈਰ ਤੂੰ ਤੇ ਪਾ ਓਹੋ ਉਹਨੇ ਅੱਗੇ ਪਾਈ ਏ ਅੱਛਾ ਮੈਨੂੰ ਨਾ ਥੋੜਾ ਥੋੜਾ ਪਾਗਲ ਪਾਗਲ ਲੱਗਦਾ ਜੇ ਪਾਗਲ ਮੈਂ ਦੰਦੀ ਵੜਦੀ ਤੇਰੇ ਪਾਗਲ ਲੱਗਦਾ ਮੈਂ ਪਾਗਲ ਕਿਹਾ ਮੈਂ ਕੁੱਤਾ ਰਹੀ ਕਿਹਾ ਕਿ ਦੰਦੀ ਵੜਦੀ ਮੈਂ ਕੀਕ ਲਾਲੀ ਕਿੱਧਰ ਹੁੰਦਾ ਮੋਛਲਾ ਕੁਸਰਾ ਹੁੰਦਾ ਹੈਲੀਕਾਪਟਰ ਤੇ ਸੀਐਨਜੀ ਤੇ ਸਭ ਤੁਸੀਂ ਵੀ ਯਾਰ ਮੈਂ ਉਹੀ ਕਹਿ ਰਹਾ ਹਾਂ ਭਾਈ ਹਾਂ ਸਰ ਹਾਂਜੀ ਇੱਕ ਮਿੰਟ ਦਾ ਓਏ ਕੀ ਇਹ ਤੇਰੀ ਨਹੀਂ ਮੇਰੀ ਹੈ ਖਰਾਬ ਨਾ ਕਰਦੇ ਅੱਜ ਕਰਕੇ ਜਿੱਤ ਤੈਨੂੰ ਇੱਜ਼ਤ ਨਹੀਂ ਰਾਸ ਹੈ ਬਸ ਇਹਨੂੰ ਮੈਂ ਟੀ-ਸ਼ਰਟ 'ਚ ਰੱਖਣਾ ਵੇਖੀ ਕਿੰਨੇ ਦੀ ਖਾਨ ਸਾਹਿਬ ਜੈਕਟ ਇਹ ਤਕਰੀਬਨ ਮੈਂ ਲੰਡਨ 'ਚੋਂ ਲਈ ਹੈ ਇਹ ਪਾਕਿਸਤਾਨੀ ਆਇਆ ਕੋਈ 300 ਦੀ ਅੱਛਾ ਉਹ ਲਕਸ਼ਮੀ ਲੰਡਨ 'ਚੋਂ ਨਹੀਂ ਪਾਕਿਸਤਾਨੀ ਉੱਥੇ ਦੇ 300 ਦੀ ਇਹ ਤਾਂ 300 ਵੀ ਨਿਕਲ ਆਇਆ ਤੇ ਮੈਂ ਦੱਸ ਰਹਾ ਉੱਥੇ ਦੇ 300 ਪਾਉਂਡ ਦੀ ਅੰਨਾ ਕਰੇ ਦੀ ਜ਼ਿਪ ਖਰਾਬ ਹੋਏ ਤੈਨੂੰ ਤਾਂ 300 ਪਾਉਂਡ ਪਵੇ ਹਾਂ ਸਰ ਤੁਹਾਡੇ ਨਾਲ ਇੱਕ ਰਿਕੁਐਸਟ ਕਰ ਰਹੀ ਸੀ ਓਕੇ ਰੋਟੀ ਰੋਟੀ ਤੇ ਚਲੋ ਚੱਲਦੀ ਰਹਦੀ ਵਾਪਸੀ ਤੇ ਇੱਕ 2000 ਰੁਪਇਆ ਦੋਗੇ ਕੀ ਕਰਨਾ ਤੂੰ ਇਸ ਵਿਚਾਰੇ ਕੋ ਕੱਪੜੇ ਨਹੀਂ ਆ ਜੈਕਟ ਵੇਖੋ ਇੰਜ ਲੱਗਦਾ ਪੂਰੀ ਫੈਮਿਲੀ ਕੋ ਇੱਕ ਹੀ ਜੈਕਟ ਨਹੀਂ ਖਾਨ ਸਾਹਿਬ ਉਹ ਨਹੀਂ ਐ ਸਹੀ ਹੁੰਦੀ ਜੇ ਕੋਈ ਐਸੀ ਗੱਲ ਨਹੀਂ ਕੱਲ ਫੇਰ ਤੂੰ ਇੱਥੇ ਹੀ ਖੱਜਲ ਹੋ ਰਿਹਾ ਕੱਲ ਮੈਂ ਜੈਕਟ ਲੁਕਾ ਲੈਣੀ ਹਾਂਜੀ ਹੁਣ ਦੱਸੋ ਜੀ ਤੂੰ ਕੀ ਕੰਮ ਕਰ ਰਿਹਾ ਸਰ ਗਰੀਬ ਬੰਦੇ ਨੇ ਕੀ ਕੰਮ ਕਰਨਾ ਮੈਂ ਆਪਣਾ ਨਿਕਿਆ ਤੂੰ ਬੌਸ ਜਾਂ ਕੁਰਸੀਆਂ ਫੜ ਕੇ ਲਿਆ ਬੌਸ ਨੂੰ ਕਹੀ ਜਾ ਰਿਹਾ ਕਿ ਚੰਗਾ ਫੜ ਲਿਆ ਬੌਸ ਵੀ ਕੰਮ ਹੀ ਕਰਕੇ ਬੌਸ ਬਣਿਆ ਨਾ ਇੱਕੇ ਕਰਕੇ ਲਿਆ ਤਿੰਨੇ ਇਕੱਠੀਆਂ ਨਹੀਂ ਸ਼ਕਰਕੰਦੀ ਤੇ ਵੇਚ ਛੱਡਿਆ ਸੀ ਅੱਡਰ ਲਿਆ ਬਸ ਆ ਜਾ ਤੁਸੀਂ ਖਲੋਤੇ ਰਹੋ ਨਾ ਉਹ ਸਗੋ ਆ ਗਈ ਚੱਲ ਲਿਆ ਅੱਛਾ ਜੀ ਮੈਨੂੰ ਦੱਸੋ ਕਿ ਤੁਹਾਨੂੰ ਕੋਈ ਕਾਰੋਬਾਰ ਕਰਾ ਦਈਏ ਕਾ ਸਾਹਿਬ
ਇੱਥੇ ਬੈ ਇੱਧਰ ਲਿਆ ਕੁਰਸੀ ਮੈਨੂੰ ਕਰਾ ਦੇ ਕੀ ਕਾਰੋਬਾਰ ਕਰਨਾ ਜੀ ਵਿਹਲਾ ਰਹਿਣਾ ਚਾਹੁੰਦਾ ਉਹ ਲੱਖ ਲਾ ਲਾ ਅੱਗੇ ਤੇ ਬਿਜ਼ੀ ਸੀ ਬਹੁਤ ਹਾਂ ਜੀ ਇੱਥੇ ਲੰਮੇ ਪਿਆ ਨਹੀਂ ਕੀ ਵੇਖਿਆ ਨਹੀਂ ਵਾਹ ਹੁਣ ਇੱਧਰ ਕਰੋ ਬੈ ਜਾਓ ਖਾ ਸਾਹਿਬ ਹਾਂਜੀ ਗੱਲ ਭਲਾ ਕੀ ਹੈ ਪਹਿਲੇ ਤੇ ਤੁਸੀਂ ਸਰਦੀ ਦਾ ਮਜ਼ਾ ਲਵੋ ਨਾ ਵੇਖੋ ਕੈਸੀ ਕਮਾਲ ਦੀ ਸਰਦੀ ਹੈ ਯਾਰ ਮੈਨੂੰ ਮੇਰੇ ਕੋ ਦੂਰ ਕਰ ਦੇ ਇਹਨੂੰ ਮੈਂ ਕਸਮੇ ਦੀ ਤੁਸੀਂ ਲੜਦੇ ਕਿਉਂ ਰਹਿੰਦੇ ਹੋ ਮੈਨੂੰ ਦੱਸੋ ਜ਼ਰਾ ਖਾਨ ਸਾਹਿਬ ਇਹਨਾਂ ਨੇ ਖੁਆਰ ਕੀਤਾ ਮੈਂ ਬੌਸ ਆ ਮੇਰੀ ਮੰਨਦੇ ਹੀ ਨਹੀਂ ਬੌਸ ਤੂੰ ਹੀ ਤੇ ਕੋਈ ਕੱਦ ਕੱਢ ਲੈ ਮਾਸ਼ਾਅੱਲਾ ਲੋਕੀ ਤਾਂ ਨੂੰ ਜਾਂਦੇ ਤੂੰ ਥਾਂ ਨੂੰ ਆਉਂਦੇ ਤੋ ਦੋਲਾ ਡੱਬਾ ਹੁੰਦਾ ਡਾਕਟਰ ਹਾਂ ਬਹੁਤ ਬੁਰਾ ਹੈ ਡਾਕਟਰ ਤੇ ਮਰੀਜ਼ ਤੋਂ ਪਹਿਲੇ ਬੈੱਡ ਤੇ ਲੰਮੇ ਪੈ ਜਾਂਦਾ ਕਹਿੰਦਾ ਮੈਨੂੰ ਮੈਂ ਬਾਅਦ ਚ ਚੈੱਕ ਕਰਾਂਗਾ ਪਹਿਲੇ ਮੈਨੂੰ ਚੈੱਕ ਕਰੋ ਮੇਰਾ ਦਿਲ ਘਬਰਾ ਤਰੇ ਤੇ ਸਟੈਥੋਸਕੋਪ ਨਹੀਂ ਜਿੱਦਣ ਚੈੱਕ ਕਰਦਾ ਆਹੋ ਉਹਦਾ ਪੈਪ ਲਾ ਕੇ ਤੇ ਮੋਟਰਸਾਈਕਲ ਦੀ ਟੈਂਕੀ ਨਾਲ ਲਾ ਕੇ ਤੇ ਅੱਛਾ ਕੋ ਫੀਲ ਕਰੀਦੀ ਅੱਛਾ ਦਾ ਕੱਲ ਗੱਲ ਸੁਣਾ ਨਾ ਫੀਲ ਤੇਰੇ ਤੇ ਕ੍ਰਿਕਟ ਵਾਲੇ ਬੈਗ 'ਚ ਆਪਣਾ ਸਮਾਨ ਪਾਇਆ ਡਾਕਟਰ ਨੇ ਡਾਕਟਰ ਨੇ ਤੇ ਮਰੀਜ਼ਾਂ ਦੇ ਘਰ ਜਾ ਕੇ ਉਹਨਾਂ ਨੂੰ ਕਹਿ ਰਿਹਾ ਤੁਹਾਡੇ 'ਚ ਕੋਈ ਬਿਮਾਰ ਨਹੀਂ ਹੋ ਰਿਹਾ ਡਾਕਟਰ ਨੇ ਤੇ ਕਲੀਨਿਕ ਕਿਵੇਂ ਬੰਦ ਕਰ ਰਿਹਾ ਦੋ ਪਰਦੇ ਲਾ ਕੇ ਤੇ ਕੁੰਡੀ ਲਾ ਰਿਹਾ ਡਾਕਟਰ ਨੇ ਤੇ ਟੈਚੀ ਕੇਸ 'ਚ ਦਵਾਈਆਂ ਰੱਖੀਆਂ ਡਾਕਟਰ ਤੇ ਸਿਰ ਤੇ ਲਾਲ ਬੱਤੀ ਲਾ ਕੇ ਕਰੇ ਫਿਰ ਕੋਈ ਰਸਤਾ ਨਹੀਂ ਦੇ ਰਿਹਾ ਸਿੰਗਲ ਐਂਬੂਲੈਂਸ ਤੇ ਮਰੀਜ਼ਾਂ ਨੂੰ ਦਵਾਈ ਦੇਣ ਤੋਂ ਬਾਅਦ ਕਹਿ ਰਹੇ ਕਿ ਮੈਂ ਛੋਟੀ ਮੱਖੀ ਖਾ ਸ਼ਾਇਦ ਵੀ ਵੇਚ ਚਲੋ ਤੁਸੀਂ ਮੈਨੂੰ ਦੱਸੋ ਕਿ ਖਾਲਸ ਸ਼ਾਇਦ ਦੀ ਨਿਸ਼ਾਨੀ ਦੱਸੋ ਕੀ ਮੈਂ ਦੱਸਣਾ ਸ਼ਾਇਦ ਦੀ ਨਿਸ਼ਾਨੀ ਦੱਸੋ ਜੀ ਤੁਸੀਂ ਦੱਸੋ ਜੀ ਖਾਲਸ ਸ਼ਾਇਦ ਦੀ ਨਿਸ਼ਾਨੀ ਕੀ ਤੁਸੀਂ ਸ਼ਹਿਰ ਲੈਣ ਗਏ ਹੋ ਨਾ ਤੁਹਾਨੂੰ ਕੱਢਿਆ ਜਦੋਂ ਚਮਚ ਨਾਲ ਇਸ ਤਰ੍ਹਾਂ ਕਰਕੇ ਉੱਤੇ ਨਹੀਂ ਜਾਂਦੇ ਇੰਜ ਕਰਕੇ ਉਹਦੀ ਧਾਰ ਬੰਦੀ ਉਹਦੀ ਸਭ ਤੋਂ ਅੱਛੀ ਨਿਸ਼ਾਨੀ ਪਹਿਲੀ ਗੱਲ ਤੇ ਹੈ ਕਿ ਉਹ ਸਰਦੀਆਂ 'ਚ ਜੰਮਦਾ ਨਹੀਂ ਜਿਵੇਂ ਤੁਸੀਂ ਦੋ ਨੰਬਰ ਸ਼ਹਿਦ ਨਹੀਂ ਲੈਂਦੇ ਤੇ ਸਰਦੀਆਂ 'ਚ ਜੰਮ ਜਾਂਦਾ ਥੱਲੇ ਚਿੱਟਾ ਚਿੱਟਾ ਚੀਨੀ ਉਹ ਨਹੀਂ ਕੀ ਨਿਸ਼ਾਨੀ ਅਸਲ ਸ਼ਹਿਦ ਦੀ ਖਾਨ ਸਾਹਿਬ ਪਾਣੀ 'ਚ ਖੋਲੋ ਤੇ ਜਲਦੀ ਘੁਲ ਜਾਏਗਾ ਜਿਹੜਾ ਚੀਨੀ ਵਾਲਾ ਹੁੰਦਾ ਉਹ ਟਾਈਮ ਲਾ ਲੈ ਤੁਸੀਂ ਦੱਸੋ ਖਾਨ ਸਾਹਿਬ ਖਾਲਸ ਸ਼ਹਿਦ ਦੀ ਨਿਸ਼ਾਨੀ ਉਹ ਮਿਲਦਾ ਹੀ ਨਹੀਂ ਸਾਡੇ ਕੋਈ ਵੀ ਪੁੱਛੀ ਜਾ ਰਹੇ ਹੋ ਮੇਰਾ ਕੋਗੂ ਮਜ਼ਾ ਆਇਆ ਸ਼ਹਿਦ ਦਾ ਯਾਰ ਇਹਨੂੰ ਮੇਰੇ ਤੋਂ ਪਰੇ ਉਹ ਕਹੇਗਾ ਮੇਰੇ ਤੋਂ ਪਰੇ ਕਰ ਲਓ ਚਾਹ ਆ ਗਈ ਬਈ ਕੀ ਮੌਸਮ ਹੈ ਖਾਨ ਸਾਹਿਬ ਤੁਸੀਂ ਨਹੀਂ ਪੀਣੀ ਕਿਉਂ ਤੇਰੇ ਹੱਥ ਰੋੜਤੀ ਮੈਂ ਆਪਣੀ ਯਾਰ ਸੁਭਾਨ ਅੱਲਾ ਯਾਰ ਕੀ ਗੁੜ ਵਾਲੀ ਚਾਹ ਕੀ ਮੌਸਮ ਮੈਨੂੰ ਪਹਿਲੇ ਪੀ ਲੈਂਦੇ ਮੈਂ ਬਹੁਤ ਕੀ ਸਰਦੀ ਫੜ ਲਓ ਖਾਨ ਸਾਹਿਬ ਗਰਮ ਕਰਤਾ ਮੈਂ ਗਰਮ ਕਰਤਾ ਚਾਹ ਨਹੀਂ ਬਾਸਿਤ ਤੇਰੇ ਤੇ ਰੋਟੀਆਂ ਪਕਾ ਲਈਏ ਫਿਰ ਬਾਸਿਤ ਨਾ ਪੀਣੀ ਮੇਰੇ ਮੈਨੂੰ ਜਾਨ ਜਾਨ ਕੇ ਗੁੱਸਾ ਚੜਾਉਂਦਾ ਪੀ ਲੈ ਯਾਰ ਮੈਂ ਤੇਰੀ ਜ਼ਬਾਨ ਮੇਰੇ ਕੋਲ ਪੀ ਲੈ ਜ਼ਬਾਨ ਮੈਂ ਚਾਹ ਪੀਣੀ ਕੁੱਤਾ ਟੇਸਟ ਤੇ ਕਰਨਾ ਨਾ ਅੱਛਾ ਮੈਨੂੰ ਕਿਉਂ ਲੱਗ ਰਿਹਾ ਵਿੱਚ ਮੈਂ ਰਗੜ ਰਿਹਾ ਜਾ ਰਿਹਾ ਉਹ ਰਗੜ ਰਿਹਾ ਤੈਨੂੰ ਆਪਣਾ ਲੱਕੜ ਦੀ ਬਾਈ ਚੰਗਾ ਰਹੇ ਹੁਣ ਸਮੂਸੇ ਆ ਜੇ ਆ ਇਹ ਤੇ ਐਡਾ ਕਮਜ਼ੋਰ ਹੈ ਤੇ ਮੈਂ ਸਮੁੰਦਰ 'ਚ ਵੀ ਨਹੀਂ ਡੁੱਬੇਗਾ ਉਹ ਕਿਵੇਂ ਫੱਟੀ ਕਦੀ ਡੁੱਬੀ ਤੈਰਦਾ ਰਹੇਗਾ ਕੁਛ ਅੱਛਾ ਤੁਸੀਂ ਨਾ ਕੋਈ ਕਾਰੋਬਾਰ ਕਰ ਲਓ ਕਿਹੜਾ ਆਪਣਾ ਬਿਜ਼ਨਸ ਸ਼ੁਰੂ ਕਰ ਲਓ ਕਿੰਨੇ ਕੋ ਪੈਸੇ ਤਾਂ ਦਿਆਂ ਤੁਹਾਡਾ ਕੰਮ ਸ਼ੁਰੂ ਹੋ ਜੇ ਹਾਂ ਸਭ ਕੋਈ 20 ਲੱਖ ਦੇ ਦਿਓ ਮੂਹ ਦੇ ਮੁਤਾਬਕ ਮੰਗ ਰਿਹਾ ਤੂੰ ਹਾਂ ਸਭ ਕੁਝ 25-26 ਇਨਸ਼ਾਅੱਲਾ ਹੋ ਜਾਏਗਾ ਅੱਛਾ 25-26 ਲੱਖ ਤੂੰ ਮੇਰੇ ਕੋ 30 ਲੱਖ ਰੁਪਇਆ ਲੱਗ ਜਾਏ ਤਾਂ ਮੈਂ ਕਹਿੰਦਾ ਜ਼ਰਾ ਮੈਂ ਵਿਹਲਾ ਰਵਾਂ ਬਸ ਇਹਨੇ ਦੀ ਸਾਰੀ 30 ਲੱਖ ਰੁਪਇਆ ਲਾ ਕੇ ਵਿਹਲਾ ਹਾਂ ਹੋਇਆ ਕੰਮ ਇਹਨਾਂ ਨੂੰ ਕਰਾਵਾਂਗਾ ਨਾ ਸਹੀ ਟੋਟਲ ਕਿੰਨੇ ਪੈਸੇ ਹੋਏ ਤੁਹਾਡੇ ਮਾਮਾ 40 ਤੇ 30 70 ਤੇ 6 76 ਨਹੀਂ ਮੇਰਾ ਵੀ 30 ਪੂਰਾ ਕਰ ਦੇ ਚਲੋ 30 ਉਹਦਾ ਪਾ ਲਓ 30 ਤੇਰਾ ਹਾਂ ਨਹੀਂ ਉਹ ਨਹੀਂ ਇਹ ਜਗਮਨ ਖਾਨ ਸਾਹਿਬ ਤੇਰੇ ਕਿੰਨੇ ਨੇ 30 ਤੇਰੇ 25 ਮੇਰੇ 30 80 ਹੋ ਗਏ 60 ਤੇ 85 ਹੋ ਗਏ 85 ਹੋ ਗਏ ਮਾਮਾ ਹਾਂਜੀ ਉਹ ਆਪਣਾ ਚੈੱਕ ਬੁੱਕ ਕਿੱਥੇ ਗੱਡੀ 'ਚ ਬਸ ਇਹ ਤਾਂ ਅੱਜ ਤੇ ਮਜ਼ਾ ਆਣਾ ਚੈੱਕ ਬੁੱਕ ਗੱਡੀ 'ਚ ਜੀ ਜੀ ਉਸਤਾਦ ਜੀ ਅੱਜ ਬਰੀਫ ਕੇਸ ਕਿੱਥੇ ਬਰੀਫ ਕੇਸ ਵੀ ਗੱਡੀ 'ਚ ਚਲ ਪਏ ਰਹਿਣ ਦੇ ਮੈਂ ਕੱਢਿਆ ਨਹੀਂਗਾ ਮੌਸਮ ਤੁਹਾਡੇ ਮੂੰਹ ਹੈ 30-30 ਲੱਖਾਂ ਤੇ ਕਰਦੇ ਤੁਹਾਨੂੰ ਆਲੂ ਤੇ ਇੱਕ ਬੋਟੀ ਤੇ ਸ਼ੋਰਾ ਪਾ ਕੇ ਤੇ ਦੂਜੀ ਵਾਰੀ ਸਾਲਣ ਨਹੀਂ ਦਿੰਦੇ ਤੇ ਮੇਰੇ ਕੋਲ ਤੁਸੀਂ 30-30 ਲੱਖ ਮੰਗਣ ਦੇ ਕੋਈ ਨਹੀਂ ਰਲ ਕੇ ਦੁਆ ਕਰੋ ਕਿ ਮੇਰੇ ਕੋਲ ਵੀ ਆ ਜਾਂਦੇ ਮੈਂ ਫਿਰ ਤੁਹਾਨੂੰ ਦੇ ਦਾਂਗਾ ਹਾਂ ਹਾਲਾਂਕੇ ਬੋਸ ਨੂੰ ਤੁਸੀਂ 30 ਰੁਪਏ ਵੀ ਦੇ ਦਿੱਤੇ ਉਹਨੇ ਰਾਜ਼ੀ ਹੋ ਜਾਣਾ ਸੀ 30 ਰੁਪਏ ਉਹਨੇ ਕੁਲਫੀ ਲੈਣੀ 5-5 ਵਾਲੇ 6 ਪਾਪੜ ਲੈ ਆਲੇ ਇਹ ਬੱਸ ਦਾ ਪਤਾ ਚੱਲਿਆ ਜੀ ਮੈਂ ਗਵਾਚ ਗਿਆ ਗੱਲ ਕਰ ਲੈਂਦੇ ਮੈਂ ਰਾਜ਼ੀ ਬੋਸ ਹਾਲਾਂਕਿ ਤੁਹਾਨੂੰ ਘਰੋਂ ਕਦੀ ਮਜ਼ਾ ਨਹੀਂ ਆਇਆ ਕੀ ਹੋ ਗਿਆ ਯਾਰ ਬਸ ਤਾਰ ਨੂੰ ਗੱਲ ਚਾਹ
पासपोर्ट बनाने तस्वीर कहना तस्वीर खिंचा कहना मेरी पिछोई जुत्ती भी लानी चाहिए दरवाजा चुकिया सिर ते जा रहा मैं किथे कहना ताला खलवान चला सबर करो पासपोर्ट दी फोटो लवान अच्छा एदी आई नहीं पिछो आ गई दीवार दी छोटा ही बड़ा सी कैमरे इत्थे तक लग आईडी कार्ड बनवाण गया तो कहना दी तस्वीर मेरी लानी मैं छोटे भरा दी लानी सॉरी क्राइसिस बनवाण चला गया अच्छा गली चो मोटर लान लगा तो उन्होंने वेख लिया मालिका ने तो कुछ शर्मिंदा नहीं हो रहा कहना चलो वेख लिया मोटे दिखा दो बड़ा चुप करके बैठे हाँ साहब सलाम अलैकुम मैं गलत लानी है अच्छा अच्छा मैं ना मुजाकरा कर लगा मैंने हाँ साहब बॉर्डर नहीं हाँ। बॉर्डर दी तारा वो चुक के जा रहे थे पुलिस वाले ने फाड़ ले ते उन्होंने कह रहे मैं तो समझ सुला होगी अड़िया गल्ला दी चलदी रहनगी मैं अपनी हांडी ते वेखा की बने मौसम ते बहुत मजेदार हो गया हाय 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 क्या आप मेथी की खुशबू आई है वाह भूख लगी तुझे तू कभी जिंदगी च कह ही दे के बस 5 को मिनट और भूखा मैं फिर ऑयल पा के फिर हल्ले भी 5 मिनट है गई किस तरह कर मर जा 5 मिनट और बसत गल्ला तो होंदिया रहनियां इधर आ रहा एक गल काम है अंदर मेरा इनो तो चुप तीसरा कितने गश पै गई चल तू तो कुछ खा लेगा सिर्फ बाजरा खाना होंगे बाजरे तो मुझे याद आया वो भी गिन के खांदा टोटल 10 खाने लो जी भैन तो भराओ जो मौसम है ना जो आज वेदर है साड़ा उस हिसाब से तो ये कमाल की डिश है आज कलेजी फिफरे तो देखो जरा अच्छा वैसे आपस की गल जो जे मूह है ना तुम अगर मेरे फार्म से आओ तो मैं तुम्हें दाल ही खवा प्रॉब्लम है वे या मेरी प्रॉब्लम है वे कि मैं ब्लॉग बनाना होंगे तो मौजा लग जाए यह डिश किस्मत अच्छी क्योंकि यह मजेदार डिश यार अब देखो यार क्या कलर निकला ऑयल जो पुजेगी हो रहा देखो जरा जाओ जरा धनिया तो तोड़ के ले आओ उत्तों तो कट के ले आओ तनिया हुने पा दिए कोई धनिया नहीं खांदे छुरी ले जाओ छुरी फाड़ ला हाथ ना कटने उत्तों उत्तों जरा धनिया ला ले आओ छुरी किधर है छुरी ले गया जाके चला लड़न चलन ओए
ਅਗਲਾ ਕੱਟ ਕੇਸ ਪੈ ਜਾਏਗਾ ਮਰੇ ਕੀ ਹੋ ਗਿਆ ਉਹ ਨਾਲ ਚੱਲ ਹੈਲੋ ਖਾਨ ਸਾਹਿਬ ਤਾਂ ਨੀ ਆ ਉਹ ਖਾਨ ਸਾਹਿਬ ਹੈ ਨੀ ਤੋੜ ਤਨੀਆ ਇਹਦੇ ਤਨੀਆ ਜੀ ਤੇ ਖਵਾਤੀਨੋ ਹਜ਼ਰਾਤ ਇਹ ਅਸੀਂ ਆਪਣੇ ਫਾਰਮ ਚ ਤਨੀਆ ਤੋੜ ਰਹੇ ਤੇ ਇਹਨੂੰ ਬੱਚਿਓ ਕੱਟਿਓ ਜ਼ਰਾ ਮੈਂ ਜ਼ਰਾ ਆਪਣੀ ਹਾਂਡੀ ਚੈੱਕ ਕਰ ਲਾਉਂਦੀ ਦੇਰ ਚ ਓਕੇ ਤਾਇਆ ਜੀ ਬੱਚਾ ਤਾਇਆ ਜੀ ਕਹਿਣਾ ਹੀ ਹੈਗਾ ਮੈਂ ਇਹ ਉਹ ਧੋ ਕੇ ਲੈ ਕੇ ਆ ਸੁਭਾਨ ਅੱਲਾ ਭੈਣੋ ਤੇ ਭਰਾਓ ਕੀ ਖੁਸ਼ਬੂ ਆਈ ਹੈ ਅੱਜ ਮੈਂ ਦੁਨੀਆ ਦੋਨੇ ਜਾ ਰਿਹਾ ਹਾਂ ਇੱਧਰ ਆਇਆ ਓਏ ਲੋ ਨਾਜ਼ਰੀਨ ਇਹ ਪਤਾ ਨਹੀਂ ਕੀ ਮੈਂ ਐਟਮਾਂ ਜੀਆਂ ਭਰਤੀਆਂ ਕੀਤੀਆਂ ਹੋਈਆਂ ਮੈਂ ਭਰਤੀ ਕੀਤੀਆਂ ਨੇ ਅੱਛਾ ਮੈਂ ਇਸ ਟਾਈਮ ਜ਼ਫਰੀ ਖਾਨ ਖਲੋਤਾ ਤੀਰਕ ਨਾ ਠੀਕ ਹੈ ਨਾਜ਼ਰੀਨ ਫਿਰ ਹੁਣ ਖਾਨ ਸਾਹਿਬ ਆਣਗੇ ਤੇ ਬਾਕੀ ਤੁਹਾਨੂੰ ਉਹ ਦੱਸਣਗੇ ਬਹੁਤ ਜ਼ਿਆਦਾ ਹੋ ਗਿਆ ਮੇਰੇ ਵੱਲੋਂ ਤੇ ਬਸ ਤੂੰ ਵੀ ਧਨੀਆ ਬਣਾਉਣ ਵਾਲੀ ਆ ਇਹ ਦੇਖੋ ਜੀ ਜ਼ਰਾ ਇੱਕ ਘੰਟਾ ਤੁਸੀਂ ਲਾਇਆ ਤੇ ਇੰਨਾ ਕੁ ਧਨੀਆ ਇੰਨਾ ਧਨੀਆ ਵਿੱਚ ਨਹੀਂ ਪਿਆ ਜਿੰਨਾ ਨਾਲ ਜੁੜਿਆ ਹੈ ਅੱਛਾ ਜੀ ਧਨੀਆ ਮੇਰਾ ਦਿਲ ਨਹੀਂ ਕਰਦਾ ਪੂਰੇ ਆ ਜਾ ਇੱਧਰ ਆਈ ਜਾ ਮੇਰੇ ਕੋਲ ਖੁਸ਼ਬੂ ਹੀ ਬੜੀ ਜ਼ਬਰਦਸਤ ਆ ਰਹੀ ਹੈ ਵੀਡੀਓ ਵੀ ਖੁਸ਼ਬੂ ਨਹੀਂ ਜਾ ਸਕਦੀ ਨਾ ਵਰਨਾ ਨਹੀਂ ਲੇਕਿਨ ਇਸਕਾ ਵੀ ਮਜ਼ਾ ਕਰੇ ਭੈਣਾ ਭਰਾਵਾਂ ਨੂੰ ਧੂਏ ਦਾ ਤੇ ਪਤਾ ਨਾ ਕਿ ਧੂਆਂ ਕੈਸਾ ਨਿਕਲ ਰਿਹਾ ਹੋਣਾ ਭਾਫ ਕੈਸੀ ਦੀ ਕਰ ਰਹੀ ਹੈ ਲੋ ਜੀ ਹੁਣ ਅਸੀਂ ਖਾਣਾ ਸਾਡਾ ਰੈਡੀ ਹੈ ਅਤੇ ਅਸੀਂ ਹੁਣ ਮਿਲਨੇ ਆ ਅੰਦਰ ਦਸਤਰਖਾਨ 'ਤੇ ਕਿਉਂਕਿ ਬਾਹਰ ਸਰਦੀ ਬਹੁਤ ਜ਼ਿਆਦਾ ਹੋ ਗਈ ਹੈ ਅਤੇ ਜੇ ਰੋਟੀਆਂ ਜਲਦੀ ਆ ਗਈਆਂ ਤਾਂ ਫਿਰ ਅਸੀਂ ਇੱਥੇ ਸ਼ੁਰੂ ਹੋ ਜਾਵਾਂਗੇ ਹਨੇਰੇ 'ਚ ਹੀ ਅੱਜ ਮਾਨੇ ਰੋਟੀਆਂ ਆ ਗਈਆਂ ਲਿਆ ਫਿਰ ਯਾਰ ਲਓ ਜੀ ਰੋਟੀਆਂ ਤਾਂ ਆ ਹੀ ਗਈਆਂ ਅਤੇ ਫਿਰ ਜੇ ਇੱਥੇ ਸ਼ੁਰੂ ਹੋ ਜਾਈਏ ਠੰਡ 'ਚ ਹੀ ਅੱਜ ਰੋਟੀਆਂ ਬਾਨੇ ਆ ਜਾ ਆਪਣੇ ਲਈ ਪਾਓ ਤੇ ਖਾਓ ਨਹੀਂ ਆਪੇ ਪਾਓ ਤੂੰ ਪਹਿਲੇ ਮੰਗ ਲੈ ਮੇਰੇ ਥੋੜੀ ਜਿਹੀ ਪਾ ਲੈ ਪਾਓ ਪਾਓ ਇਹ ਨਕਲੀ ਚਮਚ ਯਾਰ ਇੱਕ ਮਿੰਟ ਪਹਿਲੇ ਬੋਸ ਛੋਟਾ ਉਹਨੂੰ ਪਹਿਲੇ ਉਹਨੂੰ ਰਹਿਣ ਦੇ ਐਂਡ ਬੋਸ ਆ ਦਸੀ ਯਾਰ ਪਾ ਦੇ ਪਾ ਦੇ ਉਹਨਾਂ ਪੁਆ ਜਿੰਨਾ ਤੂੰ ਖਾ ਵੀ ਬਸ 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 ਠੀਕ ਹੈ ਫੜ ਯਾਰ ਇੱਕ ਪਲੇਟ ਦੇ ਆਂ ਮੈਨੂੰ ਇਹ ਲੈ
मेरे मुंह च पानी आ रहा है लेकिन गर्म है। मौसम प्लेट कैसे चुकांगा मैं चौके नु हाथ फड़। बिस्मिल्लाह रहमान रहीम। आजी सुभान अल्लाह यार। सब चेक करने हैं फिर दसने हैं तुम्हें। वाह हेलो बासे जी दीप कमाल सुभान अल्लाह कुमो यार वाह वाह टक्कर लिया माने माने इधर आ रोटी खा ला नाल छोड़ दे। क्या कहा था आपको खुशबूएं सही थी। क्या बात है उस्ताद जी बनता है चूल्हे से खलो के खाना। वाकई मामा सही कह रहा हूँ। क्या खूबसूरत मेथी दंदा थले आ रही ठंडी ठंडी हवा ते नाल कलेजी फिपरा आह गरम है पर रुका नहीं जा रहा। खान साहब तुड़ी ना दौड़ना सी मंसूर रोटी पाल ली पाल लो पाल लो और जान सलाह सुनो याद नहीं रही टेंशन नहीं रही साले नहीं मजे बाबू जी यार क्या खूबसूरत दिशे यार कलेजी पे प्राप्त तो मौसम इतना कमाल है। हम बोले आज तो कोई नहीं काम किया पिता जी इन्होंने किया लड़ते फड़ के लिया मामा इन्होंने। ओ यार एडे कुकड़ तुझे सामने छिड़ने का कोई करते आ रही है मैं हिसाब लाया माने रोटी खान दे बहाने लभदे ने बेशक असि बंदे लभने खान वास्ते हां सानू पता लग गया रोटी दे बहाने लभदे अगे तो कितने आ नूं बना पिंड भराओ अपनी बहुत सारिया दुआवां सानू याद रखना इस तरह ही मजे मजे दे खाने बना के खाओ अपने भैन भरावां नूं भी खवाओ ते मौसम दे हिसाब नाल इन्हां सर्दियां च एक बार कलेजी भी बड़ा जरूर बना मेरे मुंह च पानी आई जा रहा है। अल्लाह हाफिज़। अल्लाह हाफिज़।